ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ 4 ਸਤੰਬਰ 2025 ਹਰੀਕੇ ਹੈੱਡ ਵਰਕਸ ਪਾਣੀ ਦੀ ਅਪਡੇਟ। ਹਰੀਕੇ ਹੈੱਡ ਵਰਕਸ ਅਧਿਕਾਰੀਆਂ ਮੁਤਾਬਕ ਇਸ ਟਾਈਮ ਹਰੀਕੇ ਹੈੱਡ ਵਰਕਸ ਵਿੱਚ ਪਾਣੀ ਦੀ ਆਮਦ 3,45,000 ਤੋਂ 47,000 ਕਿਊਸਕ ਆ ਰਹੀ ਹੈ ਅਤੇ ਡਾਊਨ ਸਟਰੀਮ ਵਿੱਚ ਛੱਡਿਆ ਜਾ ਰਿਹਾ ਪਾਣੀ ਤਕਰੀਬਨ 3,30,000 ਕਿਊਸਕ ਪਾਣੀ ਹੈ। ਫਿਲਹਾਲ ਅੱਜ ਮੌਸਮ ਸਾਫ਼ ਹੈ